ਇਸ ਤੋਂ ਬਾਅਦ ਇਹਦਾ ਖਤਮ ਹੈ। ਕਾਂਗਰਸ ਦਾ ਨਹੀਂ, ਮੈਂ ਆਪਣੀ ਗੱਲ ਕਰ ਰਿਹਾ, ਮੇਰਾ ਲਾਸਟ ਇਲੈਕਸ਼ਨ ਹੈ। ਆਈ ਐਮ ਨਾਟ ਗੋਇੰਗ ਟੂ ਫਾਈਟ। ਇਹ ਵੀ ਕਹਿ ਵੀ ਦੇ ਕੈਪਟਨ ਸਾਹਿਬ ਦਾ ਲਾਸਟ ਹੈਗਾ, ਜੋ ਉਸ ਤੋਂ ਬਾਅਦ ਇਹਦਾ ਖਤਮ ਹੋਈ ਜਾਣੀ। ਕਿਉਂ ਹੋਰ ਬੰਦੇ ਨੇ ਇੰਦਰ ਜੀ ਤੋਂ ਬਾਅਦ, ਜਵਾਹਰ ਲਾਲ ਨਹਿਰੂ ਤੋਂ ਬਾਅਦ ਕੌਣ ਆਇਆ? ਕੋਈ ਆ ਗਿਆ? ਸ਼ਾਸਤਰੀ ਜੀ ਤੋਂ ਬਾਅਦ ਕੋਈ ਹੋਰ ਆ ਗਿਆ? ਇੰਦਰ ਜੀ ਤੋਂ ਬਾਅਦ ਕੋਈ ਹੋਰ ਆ ਗਿਆ? ਲਾਈਫ ਤਾਂ ਚੱਲਦੀ ਰਹਿੰਦੀ ਹੈ। ਕੈਪਟਨ ਸਾਹਿਬ ਇੱਕ ਤੁਹਾਡੇ ਕੱਲ ਤੁਹਾਡੇ ਮੇਲੇ ਨੇ ਮੀਡੀਆ ਦੇ ਨਾਲ ਲੰਬੀ ਦੇ ਵਿੱਚ ਜਿਹੜਾ ਬੜਾ ਬਦਸਲੂਕੀ ਕੀਤੀ ਹੈ, ਉਹ ਮੀਡੀਆ ਨੂੰ ਇਹ ਕਹਿ ਵੀ ਤੁਸੀਂ ਸੁਖਬੀਰ ਬਾਦਲ ਕੋਲ ਜਾਓ। ਕੌਣ ਕਹਿੰਦਾ? ਤੁਹਾਡੇ ਬੇਟੇ ਨੇ ਕਿਹਾ ਜੀ ਰੋਮ ਕਰ ਛੇੜੇ। ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਕਹਿੰਦੇ। ਅੰਮ੍ਰਿਤਸਰ ਨੇ ਪੋਸਟਰ ਲਗੇ ਹੋਏ ਹੈ ਕਿ ਸਿੱਧੂ ਕੋ ਆਪ ਸੀਐਮ ਬਣਾਉਣ ਦੇ ਲਈ ਕਾਂਗਰਸ ਕੋ ਵੋਟ ਡਾਲੋ। ਉਹ ਤਾਂ ਆਮ ਆਦਮੀ ਵਿੱਚ ਡਾਲ ਰਹੇ ਹੈ ਰੱਪੜ ਪਵਾਉਣ ਦੇ ਲਈ ਕਾਂਗਰਸ। क्या बात है? बोले सर, सिद्धू ने बोला है कि कांग्रेस जिताऊं तभी सिद्धू नाम का हूं, उस पे एसजीपीसी काफी नाराज है। देखो, ये एसजीपीसी तो इस टाइम ऐसी बातें उठाएगी जो कांग्रेस के खिलाफ जाएगी। सारे कितने बैठे ने, उड़े बैठे होंगे कितने, ये हर वेले पूछते ने कि तुम दो सीटा क्यों लड़ रहे हो। मैं उन्होंने कहा है कि मैं इसलिए लड़ रहा कि मैं अपनी सियासी जिंदगी 47 साल पहले पटियाले की थी गल शुरू, और ये मेरी अकेली इलेक्शन है। हुण नौजवानों का समय आ गया, नौजवान आ नौजवान अपने कानून बनाओ, नौजवान अपनी सरकार चला। 70% पंजाब जैसे हिंदुस्तान 40 साल तो घट है इस वेले, उन्होंने भविख है। और मैं एक बार इस तो बाद नहीं मैं लड़ागा, ये 5 साल अगर वाहिगुरू ने दिते तुम अपने प्यार दा दिते तो अभी सरकार बनावे, और जो बिगाड़ पाया ना नहीं पिछले 10 साल उन सुधार लियावे, ताकि फिर जी नवी पीढ़ी चला लग जूगी अपन गल्ला उत्ते करे। एक तो मैं ये कि मैं पटियाले तो अपनी अकेली इलेक्शन उतों लड़ना चाहता सी, और पहले बार ही मेरा पहले इलेक्शन मेरा ऐलान करता उन्होंने। फिर चौथी लिस्ट के सोच चल रही थी दिल्ली के बादल के खिलाफ कि खड़ा करिए, कोई कहता सी इनू कर दो, कोई कहता सी इनू कर दो। मैं क्या तुम गल सुन लो मेरी, मैनू ये मौका दो यहाँ मांझा फेरन ले। मैं क्या जेड़ा बंदा 5 बार मुख्यमंत्री रहा हुए और 10 साल तो मुख्यमंत्री रहा हुए और हाल साढ़े पंजाब का बनाता जरा 1 नंबर का सूबा से हम सू 19 नंबर से पहुंचा ना, साड़ा बच्चों की नौकरी के कोई साधन, इंडस्ट्री भज के छड़ के जा रही है। तुम्हें पता इंडस्ट्री हम हो देख लो, तुम श्रोमणी कमेटी का प्रबंध कि हथ है अकाली दल ने अपने बनाते हैं, प्रधान जी को बनाते हैं, जो कुछ करते हैं। धर्म प्रचार का जरा पैसा होंगे सी वो लगना चाहिए सी धर्म प्रचार में, जाना कितने है इन्हों की सियासत चलाने वास्ते। और जदों बहबल करा से बरगाड़ी हुई किने भन्ने अपने गुरु ग्रंथ साहब के भन्ने फड़ के गंदे गंदे नालियां दे विच सुट्टे। मैं तुहानू दसदा जिस दिन साडी एक सरकार आऊगी इंक्वायरी होएगी और ये जो गल होनी आवाज उठी है निकलूगा प्रकाश सिंह बादल के ये की है। और अगर इंक्वायरी च ओदा नाम आवे तो मैं तुम्हें अज दस दिना उन्होंने पहला मैं अंदर करूंगा। जी गुरुद्वारे गुरु ग्रंथ साहब की बेअदबी कर सकता है वो कोई हमदर्दी नहीं, चाहे बुढ़ा है चाहे जो मर्जी हो अंदर जाएगा। पहली बार नहीं होया पंजाब एक समय 1980 में एक सिद्धू ने बोला है कि कांग्रेस जिताऊं तभी सिद्धू नाम का हूं, उस पे एसजीपीसी काफी नाराज है। देखो, ये एसजीपीसी तो इस टाइम ऐसी बातें उठाएगी जो कांग्रेस के खिलाफ जाएगी।
ਕਿੰਨੇ ਮੁੰਡੇ ਨੇ ਇਹਦੇ? ਤਿੰਨ ਮੁੰਡੇ। ਹੁਣ ਇਹ ਉਹ ਤੁਹਾਡਾ ਖਿਆਲ ਜਦ ਬਾਪੂ ਇਹ ਕੰਮ ਕਰਦਾ ਹੈ ਕੋਈ ਘੱਟ ਨੇ? ਸੈਕਸ ਸਕੈਂਡਲ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉਮਰ ਉਹ ਕਿੰਨੀ ਹੋ ਗਈ ਉਸ ਤੋਤੇ ਦੀ, ਆਪਣੇ ਆਪਣੇ ਬੱਚਿਆਂ ਨੂੰ ਕਾਬੂ ਨਹੀਂ ਰੱਖ ਸਕਦਾ ਇਸ ਕੰਮ ਦਾ? ਇਹ ਜਿਹੜੇ ਕੰਮ ਕਰਦੇ ਨੇ ਇਹੋ ਜਿਹੇ, ਤਾਂ ਹੀ ਲੋਕ ਸਿਆਸਤਦਾਨਾਂ ਤੋਂ ਦੂਰ ਹੋ ਰਹੇ ਨੇ, ਦੁਖੀ ਹੋ ਰਹੇ ਨੇ ਕਿ ਆਹ ਕੁਛ ਹੋਇਆ ਸਾਡਾ। ਔਰ ਇਹ ਅਸੀਂ ਚਾਹੁੰਦੇ ਨਹੀਂ, ਕਿਉਂਕਿ ਇਹ ਲੋਕ ਰਾਜ ਹੈ ਔਰ ਲੋਕ ਰਾਜ ਦੇ ਵਿੱਚ ਲੋਕਾਂ ਨੂੰ ਜਿਹੜੇ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਲੋਕ ਰਾਜ ਚੱਲਦਾ ਰਹੇ। ਲੋਕ ਨੇ ਇਹ ਜਦੋਂ ਇਹਦਾ ਪਿਤਾ ਜੀ ਗੁਜ਼ਰੇ, ਇਹਦੀ 80 ਕਿੱਲੇ ਜ਼ਮੀਨ ਸੀ ਔਰ ਇਹਦੇ 10-15 ਮੱਝਾਂ ਸੀਆਂ, ਇਹ ਸੀ ਇਹਦੀ ਜਾਇਦਾਦ। ਫਿਰ ਬੱਸਾਂ ਚਲਾ ਲਈਆਂ, ਫਿਰ ਉਹਨੇ ਹੁਣ ਹੋਟਲ ਬਣਾ ਤੇ, ਰੇਤੇ ਦਾ ਠੇਕਾ ਉਹਦੇ ਕੋਲ, ਬਜਰੀ ਦਾ ਉਹਦੇ ਕੋਲ, ਸ਼ਰਾਬ ਦਾ ਉਹਦੇ ਕੋਲ, ਬੱਸਾਂ ਦਾ ਉਹਦੇ ਕੋਲ, ਟੈਲੀਵਿਜ਼ਨ ਦਾ ਉਹਨਾਂ ਕੋਲ, ਸਭ ਕੁਝ ਹੀ ਉਹਦੇ ਕੋਲ। ਔਰ ਕਹਿੰਦੇ ਨੇ ਅਸੀਂ ਪੰਜਾਬ ਦੀ ਇੱਥੇ, ਤੁਹਾਨੂੰ ਪਤਾ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਰੇਤੇ ਦਾ ਜਿਹੜਾ ਮਸਲਾ, ਰੇਤਾ ਮਾਫੀਆ ਅਸੀਂ ਕਹਿੰਦੇ ਹਾਂ, ਸਰਕਾਰ ਨੂੰ ਕਿੰਨਾ ਮਿਲਦਾ ਜਦੋਂ ਇਹ ਆਕਸ਼ਨ ਕਰਾਉਂਦੇ ਨੇ? 35 ਕਰੋੜ ਰੁਪਈਆ ਸਰਕਾਰ ਨੂੰ ਮਿਲਦਾ। ਔਰ ਰੇਤਾ ਵਿਕਦਾ ਕਿੰਨਾ ਪੰਜਾਬ 'ਚ? 6,000 ਕਰੋੜ ਦਾ। ਸਭ ਲੁੱਟਮਾਰ ਇਹਨਾਂ ਦੀ। ਉਹ ਪੰਜਾਬ ਦੀ ਵਿਧਾਨ ਸਭਾ ਤੋਂ ਲੈ ਕੇ ਉਹਦੀਆਂ ਟੇਲਾਂ ਦੇ ਪਾਣੀ ਪਹੁੰਚਾਉਣ ਤੱਕ ਉਸ ਬੰਦੇ ਨੇ ਜੋ ਦਿੱਤਾ, ਮੈਂ ਮਹਿਸੂਸ ਕਰਦਾ ਕਿ ਉਹਦਾ ਹੱਕ ਵੀ ਬਣਦਾ ਸੀ। ਔਰ ਤੁਸੀਂ ਕਿੰਨੀ ਵੱਡੀ ਗਿਣਤੀ 'ਚ ਆ ਕੇ ਉਹਦੀ ਪਿੱਠ ਥਾਪੜੀ ਹੈ ਤੇ ਉਹ ਥੋੜੇ ਹਲਕਿਆਂ ਦੇ ਵਿੱਚ, ਥੋੜੇ ਇਲੈਕਸ਼ਨਾਂ ਦੇ ਵਿੱਚ ਐਸੀ ਮਿਸਾਲ ਦੇਖਣ ਨੂੰ ਮਿਲਦੀ ਹੈ। ਔਰ ਤੁਹਾਡੇ ਅੱਜ ਉੱਥੋਂ ਦੇ MLA ਹੋਣਗੇ ਔਰ ਕਾਂਗਰਸ ਪਾਰਟੀ ਦੀ ਇੱਥੇ ਹਕੂਮਤ ਹੋਏਗੀ, ਮੈਂ ਵੀ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਅਦਬ ਨਾਲ, ਬਹੁਤ ਸਤਿਕਾਰ ਨਾਲ ਸਿਰ ਨਿਵਾ ਕਰਕੇ ਬੇਨਤੀ ਕਰਦਾ ਕਿ ਇਹੋ ਜਿਹੇ ਭਲੇ ਮਾਨਸ ਵਿਅਕਤੀ ਨੂੰ, ਇਹੋ ਜਿਹੇ ਨਹਾਇਤ ਸ਼ਰੀਫ ਵਿਅਕਤੀ ਨੂੰ ਤੁਸੀਂ ਕਾਮਯਾਬ ਰਾਜਨੀਤਿਕ ਬੰਦੇ ਦੇ ਵਿੱਚ ਮੌਜੂਦ ਹੋਣੇ ਚਾਹੀਦੇ ਨੇ। ਇੰਨੇ ਸ਼ਬਦ ਕਹਿ ਕੇ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਦਾ ਕਰਨ ਐਡਵੋਕੇਟ ਢੀਂਡ ਸਾਹਿਬ, ਮੋਗਾ ਤੋਂ ਕਾਂਗਰਸ ਪਾਰਟੀ ਦੇ ਮੇਰੇ ਬਹੁਤ ਹੀ ਸਤਿਕਾਰ ਜੋ ਮੋਗੇ ਦੇ ਲੋਕ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਮੈਨੂੰ ਇਸ ਗੱਲ ਦਾ ਮਾਣ ਆ ਕਿ ਉਨੀਆਂ ਅਰਦਾਸਾਂ ਸ਼ਾਇਦ ਮੇਰੀ ਮਾਂ ਨੇ ਨਹੀਂ ਕੀਤੀਆਂ ਹੋਣੀਆਂ ਜਿੰਨੀਆਂ ਮੋਗੇ ਵਾਲਿਆਂ ਨੇ ਮੇਰੇ ਵਾਸਤੇ ਕੀਤੀਆਂ। ਤੁਸੀਂ ਮੈਨੂੰ ਖਰੀਦ ਲਿਆ, ਮੈਂ ਤੁਹਾਡਾ ਬਹੁਤ ਰਿਣੀ ਆ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜਾ ਸਾਹਿਬ ਆਪਣੇ ਬੱਚੇ ਡਾਕਟਰ ਹਰਜੋਤ ਨੂੰ ਜਿੱਥੇ ਆਸ਼ੀਰਵਾਦ ਦੇਣ ਆਏ ਆ, ਉੱਥੇ ਤੁਹਾਡੇ ਨਾਲ ਰੂਬਰੂ ਹੋ ਕੇ ਇਸ ਸਰਕਾਰ ਨੂੰ ਭਜਾਉਣ ਦਾ ਸੱਦਾ ਦੇਣ ਔਰ ਆਉਣ ਵਾਲੀ ਕਾਂਗਰਸ ਦੀ ਸਰਕਾਰ ਦੀਆਂ ਨੀਤੀਆਂ ਬਾਰੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ ਆਏ ਆ। ਮੈਂ ਤੁਹਾਡੇ ਨਾਲ ਕੋਈ ਸਿਆਸੀ ਗੱਲਾਂ ਨਹੀਂ ਕਰਨੀਆਂ, ਕਿਉਂਕਿ ਮੈਂ 10 ਸਾਲਾਂ ਤੋਂ ਤੁਹਾਡੇ ਨਾਲ ਵਿਚਰਦਾ, ਇੱਕ ਤੁਹਾਡੇ ਪਰਿਵਾਰ ਦਾ ਮੈਂਬਰ, ਇੱਕ ਤੁਹਾਡਾ ਬੱਚਾ, ਇੱਕ ਤੁਹਾਡਾ ਭਰਾ ਬਣ ਕੇ ਤੁਹਾਡੇ ਨਾਲ ਵਰਤਦਾ। ਮੈਂ ਕੋਈ ਤੁਹਾਡੇ ਨਾਲ ਸਿਆਸੀ ਸਾਂਝ ਨਹੀਂ ਰੱਖੀ। ਅੱਜ ਮੈਂ ਕਾਂਗਰਸ ਪਾਰਟੀ ਦੇ ਜਿਸ ਰਾਜ ਵਿੱਚ ਤੁਹਾਨੂੰ ਲੁੱਟਿਆ ਤੇ ਕੁੱਟਿਆ ਗਿਆ, ਤੁਹਾਨੂੰ ਰੋਲ ਨਹੀਂ ਦਿੱਤਾ, ਤੁਹਾਡੇ ਪਾਣੀਆਂ ਦੇ ਵੀ ਡਾਕਾ ਪੈਣ ਲੱਗਾ ਸੀ, ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਦੇ ਸਾਥੀ
45 एमएलए लेके और अपना पार्लीमेंट तो भारत पूर्वक स्टेट की गवर्नमेंट चलाने हैं। और मैं बेनती करनी चाहना कि मंत्री